ਇਹ ਹੈ ਜੀ BKT ਦਾ ਟਾਇਰ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਟਰੈਕਟਰਾਂ ਦੇ ਵਿੱਚ ਕਾਫੀ ਤੇ ਮਸ਼ਹੂਰ ਹੋ ਰਿਹਾ ਟਾਇਰ ਇਹ। ਤੇ ਆਹ ਸਾਈਜ਼ ਹੈ ਜੀ ਇਹਦਾ ਡਬਲ ਦਾ ਜਿਹੜਾ ਪ੍ਰਾਈਸ ਹੈ ਜੀ 19,500 ਰੁਪਈਆ ਦਾ ਪ੍ਰਾਈਸ ਹੈ। ਸਬਸਕ੍ਰਾਈਬ ਕਰੋ ਟਰੈਕਟਰ ਫੈਨ ਚੈਨਲ ਨੂੰ, ਦੱਬੋ ਇਹ ਨੋਟੀਫਿਕੇਸ਼ਨ ਬੈਲ ਨੂੰ ਟਰੈਕਟਰਾਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ।